ਕਰਨਾ ਚਾਹੁੰਦਾ। ਬਹੁਤ ਵਧੀਆ ਲੱਗਿਆ, ਬਹੁਤ ਟਰਸਟਵਰਥੀ ਹੈਗੀ ਹੈ, ਸਾਰੇ ਵਿਜ਼ਿਟ ਕਰੋ ਅਤੇ ਆਪਣਾ ਵੀਜ਼ਾ ਗ੍ਰਾਂਟ ਕਰਵਾਓ। ਮੇਰਾ ਮੰਥ ਵਿੱਚ ਸਾਰਾ ਪ੍ਰੋਸੀਜਰ ਕੰਪਲੀਟ ਹੋ ਗਿਆ ਸੀ, 13 ਡੇਜ਼ ਵਿੱਚ ਵੀਜ਼ਾ ਆ ਗਿਆ। ਨਹੀਂ, 2 ਇਅਰਸ ਦਾ ਗੈਪ ਸੀ ਮੇਰਾ ਵਿਦਆਊਟ ਕੋਈ ਫੇਕ ਡਾਕੂਮੈਂਟ। ਇੱਥੇ ਵਿਜ਼ਿਟ ਕਰੋ, ਆਪਣਾ ਮਨੀ ਟਾਈਮ ਸੇਵ ਕਰੋ। ਵਧੀਆ ਸਰ, ਬਹੁਤ ਵਧੀਆ। ਕੱਲ ਹੀ ਆਇਆ ਵੀਜ਼ਾ, ਤੁਹਾਡਾ ਕੋਈ ਗੈਪ ਹੈ? ਨਹੀਂ, ਹਾਂਜੀ 1 ਇਅਰ ਦਾ ਗੈਪ ਹੈ। ਕਿੰਨਾ ਖਰਚਾ ਸਰ? ਉਹੀ GIC ਸਾਰਾ ਇੰਕਲੂਡ ਕਰਕੇ ਉਹੀ 20,000, ਮਤਲਬ ਸਾਰਾ ਐਕਸਟਰਾ GIC ਪਵਾਈ ਆ, ਜ਼ਿਆਦਾ ਪਵਾਈ ਉਹਦੇ ਵਾਸਤੇ। ਸਟੂਡੈਂਟ ਧੋਖਾਧੜੀ ਫਸਿਆਂ ਦੇ ਜਿਹੜਾ ਜੋ ਨਹੀਂ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਪੀਕਰ ਸਿੰਘ ਤੋਂ ਹੀ ਆਹੀ ਲਵਾਓ, ਫਾਈਲ ਲਵਾਓ, ਕਿਉਂਕਿ ਇਹ ਆਪ ਬਿਠਾ ਕੇ ਫਾਈਲ ਹੁੰਦੇ, ਨਾਲੇ ਵਧੀਆ ਕੋਈ ਟਰਸਟਡ ਪਰਸਨ। ਬਸ ਬਹੁਤ ਵਧੀਆ ਲੱਗ ਰਹੀ, ਅਤੇ ਸਾਡੇ ਏਰੀਏ ਦਾ ਸਭ ਤੋਂ ਵਧੀਆ ਅਤੇ ਕੰਸਲਟੈਂਟ ਇਹੀ ਨੇ, ਅਸੀਂ ਇੱਥੋਂ ਦੇ ਲੋਕਲ ਹੀ ਹਾਂ, ਸੋ ਅਸੀਂ ਇਹਨਾਂ ਨੂੰ ਹੀ ਚੂਜ਼ ਕਰਨਾ ਪ੍ਰੈਫਰ ਕੀਤਾ। ਮੇਰਾ 2 ਸਾਲ ਦਾ ਗੈਪ ਸੀਗਾ, ਸਾਰਾ SOP ਦੇ ਵਿੱਚ ਕਲੀਅਰ ਹੋਇਆ, ਕੋਈ ਫੇਕ ਡਾਕੂਮੈਂਟ ਨਹੀਂ ਲੱਗਾ। ਉਹ ਇਹਨਾਂ ਨੇ ਤਾਂ ਬਸ ਆਪਦੀ ਫੀਸ ਹੀ ਲਈ ਆ, ਬਾਕੀ ਜੋ ਕਾਲਜ ਦੀ ਫੀਸ ਸੀ, GIC ਸੀ, ਉਹ ਸਭ ਮੈਂ ਆਪ ਹੀ ਭਰੀ ਆ, ਬਸ ਇਹਨਾਂ ਨੇ ਆਪਦੀ ਕੰਸਲਟੈਂਟ ਫੀਸ ਹੀ ਲਈ ਆ 16,000 ਰੁਪਏ। ਉਹਨਾਂ ਨੂੰ ਵੀ ਬਸ ਇਹੀ ਆ, ਜੋ ਬਣਨਾ ਸਹੀ ਬਣਨਾ ਚਾਹੀਦਾ ਉਹ ਆਪਣਾ ਹੱਕ ਲੈਣ, ਅਤੇ ਵੀ ਠੱਗੀਆਂ ਤੋਂ ਬਚੋ ਸਭ, ਜੋ ਆਪਣਾ ਵਧੀਆ ਏਜੰਟ ਤੁਹਾਨੂੰ ਕੰਸਲਟੈਂਟ ਕਰਦਾ ਉਹਨੂੰ ਹੀ ਚੂਜ਼ ਕਰੋ। ਕਹਿਣਾ ਕਿ ਵਧੀਆ ਸਾਰਾ ਇਹਨਾਂ ਦਾ ਸਿਸਟਮ, ਅਤੇ ਵਧੀਆ ਪ੍ਰੋਸੈਸ ਆ, ਕੋਈ ਖੱਜਲ ਖੁਆਰੀ ਨਹੀਂ ਹੈਗੀ, ਅਤੇ ਵੀਜ਼ਾ ਵੀ 11 ਦਿਨਾਂ 'ਚ ਆ ਗਿਆ ਵਾ, ਬਹੁਤ ਹੀ ਮਤਲਬ ਖੱਜਲ ਖੁਆਰੀ ਨਹੀਂ ਹੈ। ਇੱਥੇ ਮੈਂ ਤਾਂ ਨਾ ਲਾਓ ਫਾਈਲ, ਨਹੀਂ ਜ਼ਿਆਦਾ ਖਰਚਾ ਨਹੀਂ ਹੈ ਸਾਰਾ ਕੰਮ। ਸਟੂਡੈਂਟਾਂ ਨੂੰ ਇਹੋ ਕਹਿਣਾ ਕਿ ਦੂਜੇ ਜਾਣਾ ਕੋਈ ਨਾ ਖੱਜਲ ਹੋ, ਤੁਹਾਨੂੰ ਪਤਾ ਫਰੋਡ ਵੀ ਅੱਜ ਕੱਲ੍ਹ ਬੜਾ ਚੱਲਣ ਦਿਆ, ਅਤੇ ਇਹਨੂੰ ਚੰਗਾ ਸਿੱਧਾ ਇਹਨਾਂ ਕੋਲ ਫਾਈਲ ਡਿਸਕਸ ਕਰੋ, ਨਾ ਕੋਈ ਗੈਪ ਦਾ ਵਾਧੂ ਲਾਉਂਦੇ ਆ, ਅਤੇ ਵਧੀਆ ਵਾ ਸਾਰਾ ਕੰਮ। ਨਹੀਂ ਗੈਪ ਨਹੀਂ, ਮੇਰਾ ਫਰੈਸ਼ ਹੀ। ਮੈਂ ਕਹਿਣਾ ਚਾਹੂੰਗੀ ਕਿ ਸਾਰੇ ਜਿਹੜੇ ਵੀ ਸਟੂਡੈਂਟਸ ਵੀਜ਼ਾ ਲਾਉਣਾ ਚਾਹੁੰਦੇ ਹੋ, ਇੱਕ ਵਾਰੀ UL ਜ਼ਰੂਰ ਆਉਣ, ਸਬਰ ਰੱਖਣ, ਤੁਹਾਨੂੰ ਹਮੇਸ਼ਾ ਪੋਜ਼ੀਟਿਵ ਹੀ ਮਿਲੂਗਾ ਇੱਥੇ ਰਿਜ਼ਲਟ। ਅਤੇ ਮੈਨੂੰ 1 ਸਾਲ ਹੋ ਗਿਆ ਹੈ, ਬਟ ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੈਨੂੰ ਵੀਜ਼ਾ ਮਿਲਿਆ ਹੈ, ਅਤੇ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰਨ, ਆਪਣੀ ਫਾਈਲ ਸ਼ੇਅਰ ਕਰਨ, ਅਤੇ ਜ਼ਰੂਰ ਉਹਨਾਂ ਨੂੰ ਪੋਜ਼ੀਟਿਵ ਰਿਜ਼ਲਟ ਮਿਲੂਗਾ। ਉਹਨਾਂ ਨੂੰ ਮੈਂ ਕਹਿਣਾ ਚਾਹੂੰਗੀ ਕਿ ਕੋਈ ਵੀ ਗੈਪ ਦੇ ਰਿਲੇਟਡ, ਕੋਈ ਵੀ ਧੋਖਾਧੜੀ ਦੇ ਰਿਲੇਟਡ ਕੋਈ ਵੀ ਇੱਥੇ ਡਾਕੂਮੈਂਟ ਨਹੀਂ ਬਣਦਾ ਹੈਗਾ, ਜ਼ਰੂਰ ਇੱਥੇ ਆਉਣ, 15 ਤੋਂ 20 ਸਾਲ ਤੱਕ ਦਾ ਵੀ ਗੈਪ ਇੱਥੇ ਕਲੀਅਰ ਕਰਦੇ ਵੀਰੇ ਹੁਣੀ, ਅਤੇ ਵੀਜ਼ਾ ਜ਼ਰੂਰ ਦਿੰਦੇ ਆ। ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਰਿਆਂ ਦਾ ਇੱਥੇ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇਵੈਂਟ ਅਸੀਂ ਕਰਦੇ ਰਹਿੰਦੇ ਹਾਂ ਜੀ, ਅਵੇਅਰਨੈਸ ਪ੍ਰੋਗਰਾਮ, ਜਿੱਥੇ ਕਿ ਤੁਹਾਨੂੰ ਪਤਾ ਪੰਜਾਬ ਦੇ ਲੋਕਾਂ ਦੇ ਨਾਲ ਇਮੀਗ੍ਰੇਸ਼ਨ ਦੇ ਨਾਮ 'ਤੇ ਠੱਗੀਆਂ ਹੁੰਦੀਆਂ, ਜਾਲੀ ਡਾਕੂਮੈਂਟ, ਜਾਲੀ ਡਿਗਰੀਆਂ, ਜਾਲੀ ਡਿਪਲੋਮੇ, ਸਾਰੀਆਂ ਚੀਜ਼ਾਂ ਬਣਾਈ ਜਾਂਦੀਆਂ, ਜਾਲੀ 'ਚ ਵਰਕ ਐਕਸਪੀਰੀਅੰਸ ਬਣਾਏ ਜਾਂਦੇ ਆ। ਪਹਿਲਾਂ ਵੀ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਅਵੇਅਰ ਕੀਤਾ, ਅੱਜ ਵੀ 2,500-3,000 ਬੱਚਾ ਇੱਥੇ ਸਾਫ ਦੀ ਫੈਮਿਲੀ ਦੇ ਨਾਲ ਆ ਚੁੱਕਾ, ਜਿਹੜਾ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਵੀ ਆ ਰਿਹਾ। ਪਲੱਸ ਇਹ ਬੱਚਾ ਜਿਹੜੇ 150 ਤੋਂ ਪਲੱਸ ਅਸੀਂ ਇੱਥੇ ਵੀਜ਼ਾਸ ਵੀ ਡਿਸਟ੍ਰੀਬਿਊਟ ਕਰਨੇ ਜਿਹੜੇ ਇਸ ਟਾਈਮ ਦੇ ਆ। ਸਾਰੇ ਕਹਿੰਦੇ ਕਿ ਟਾਈਮ ਮੰਦੀ ਦਾ ਚੱਲ ਰਿਹਾ, ਬਟ ਮੰਦੀ ਦਾ ਟਾਈਮ ਉਦੋਂ ਹੁੰਦਾ ਜਦੋਂ ਤੁਸੀਂ ਮਾੜੇ ਕੰਮ ਕਰਦੇ ਹਾਂ। ਸੱਚ ਦੇ ਰਾਹ 'ਤੇ ਚੱਲਣ ਵਾਲਿਆਂ ਵਾਸਤੇ ਇਸ ਤਰੀਕੇ ਦੇ ਇਕੱਠ ਹਮੇਸ਼ਾ ਬਣੇ ਰਹਿੰਦੇ। ਨਹੀਂ, ਕਠਿਨਾਈਆਂ ਜੀ ਬਹੁਤ ਸਾਰੀਆਂ ਵਾ, ਕਈ ਵਾਰੀ ਗਲਤ ਆਨਸਰ ਸਾਡੇ ਗਾਹਕ ਬਣ ਕੇ ਆਉਂਦੇ ਆ, ਕਈ ਵਾਰੀ ਧਮਕੀਆਂ ਆਉਂਦੀਆਂ, ਸਾਨੂੰ ਮਾਰਨ ਦੀ ਧਮਕੀਆਂ ਆਉਂਦੀਆਂ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ ਰਹਿੰਦੀਆਂ। ਪਰ ਇਹ ਆ ਕਿ ਇਹਨਾਂ ਚੀਜ਼ਾਂ ਤੋਂ ਅਸੀਂ ਬਿਲਕੁਲ ਵੀ ਨਹੀਂ ਡਰਦੇ, ਨਾ ਦੱਬਦੇ ਹਾਂ, ਨਾ ਸਾਨੂੰ ਦੱਬਣ ਦੀ ਲੋੜ ਆ। ਹਾਂ, ਕੋਈ ਮਾਰ ਜ਼ਰੂਰ ਸਕਦਾ, ਪਰ ਕੋਈ ਦਬਾ ਨਹੀਂ ਸਕਦਾ। ਬੱਚਿਆਂ ਨੂੰ ਇਹੀ ਮੈਸੇਜ ਦਿੰਦਾ ਜੀ ਕਿ ਤੁਸੀਂ ਵੱਧ ਤੋਂ ਵੱਧ ਕਿਸੇ 'ਤੇ ਵੀ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਆਪਦੀ ਪੜ੍ਹਾਈ ਕਰੋ, ਆਪਦੀ ਇਨਫੋਰਮੇਸ਼ਨ ਲਓ, ਆਪਦੀ ਨੌਲੇਜ ਲਓ, ਅਤੇ ਆਪਾਂ ਤੁਹਾਡੀ ਐਪਲੀਕੇਸ਼ਨ ਕਰੀਏ, ਤਰਕ ਦੇ ਬੇਸ 'ਤੇ ਸਿੱਖ ਕੇ ਕੰਮ ਕਰੋ, ਕਿਸੇ ਦੇ ਪਿੱਛੇ ਲਾਈ ਲੱਗਣਾ। ਦੇਖੋ ਜਦੋਂ ਕੋਈ ਵੀ ਬੰਦਾ ਤੁਹਾਨੂੰ ਫ੍ਰੀ ਆਫ ਕੋਸਟ ਕਹਿੰਦਾ, ਪਹਿਲੀ ਗੱਲ ਤਾਂ ਉਹਨੂੰ ਡਾਕੂਮੈਂਟ ਨਾ ਦਿਓ,
ਉਹ ਵੀ ਪੈਸੇ ਨਾ ਦਿਓ, ਉਹਦੇ ਨਾਲ ਕੋਈ ਲੀਗਲ ਐਗਰੀਮੈਂਟ ਨਾ, ਕਿਉਂਕਿ ਫ੍ਰੀ ਪੇਜ ਫਿਰ ਦੇਖਾਂਗੇ। ਠੀਕ ਹੈ, ਤਾਂ ਜ਼ਰੂਰੀ ਚੀਜ਼ ਕੀ ਹੈ ਕਿ ਉਹ ਤੁਸੀਂ ਸਿਰਫ ਫ੍ਰੀ ਦੇ ਨਾਮ 'ਤੇ ਠੱਗੇ ਨਾ ਜਾਓ, ਕਿਉਂਕਿ ਉਹ ਡਾਕੂਮੈਂਟ ਰੱਖ ਕੇ ਬਾਅਦ ਸੌ ਤੁਹਾਨੂੰ ਬਲੈਕਮੇਲ ਕਰ ਲੈਣ ਉਸ ਮਾੜੀ। ਹਾਂਜੀ, ਉਹ ਗੱਲ ਮਾੜੀ ਹੈ ਜੀ, ਡੋਂਕੀ ਬਿਲਕੁਲ ਇਲੀਗਲ ਆ। ਠੀਕ ਆ, ਉਹ ਨਹੀਂ ਹੋਣੀ ਚਾਹੀਦੀ, ਬੱਚਿਆਂ ਨੂੰ ਕਹਾਂਗੇ ਕਿ ਡੋਂਕੀ ਦਾ ਰਾਸਤਾ ਬਿਲਕੁਲ ਨਾ ਚੁਣੀ। ਰਾਜ ਇਹੀ ਹੈ ਕਿ ਸੱਚ ਦਾ ਰਾਹ ਜੀ, ਜਿਹੜਾ ਜਿੰਨੇ ਸੱਚ ਦੇ ਰਾਹ 'ਤੇ ਚੱਲੂਗਾ ਓਨਾ ਹੀ ਉਹ ਕਾਮਯਾਬ ਹੋਊਗਾ, ਓਨਾ ਹੀ ਉਹਦੇ ਕੋਲ ਇਕੱਠ ਹੋਊਗਾ, ਓਨਾ ਹੀ ਉਹਦੇ ਕੋਲ ਵੱਧ ਗਾਹਕ ਹੋਣਗੇ, ਸਾਰੇ ਏਜੰਟ ਸੱਚ ਦਾ ਰਾਹ ਚੱਲਣ ਅਤੇ ਵਾਧੂ ਦਫ਼ਤਰ ਭਰੇ ਰਹਿਣਗੇ, ਕੋਈ ਟੈਨਸ਼ਨ ਨਹੀਂ।